ਮੇਰੇ ਹਾਰਟ ਦੇ ਵਿੱਚ ਪ੍ਰੋਬਲਮ ਸੀ, ਸਾਹ ਰੁਕਦਾ ਸੀ। ਮੈਂ ਮਰੀਜ਼ ਦਰਸ਼ਨ ਸਿੰਘ ਜੀ, ਪਿੰਡ ਗਲਵਾਨ ਸਿੰਘ ਤੋਂ। ਮੇਰੇ ਹਾਰਟ ਦੇ ਵਿੱਚ ਪ੍ਰੋਬਲਮ ਸੀ, ਸਾਹ ਰੁਕਦਾ ਸੀ। ਮੈਂ ਗਲੋਬਲ ਹਸਪਤਾਲ ਆਪਦਾ ਇਲਾਜ ਕਰਾਇਆ। ਡਾਕਟਰ ਬਰਜੇਸ਼ ਕੁਮਾਰ ਨੇ ਇਲਾਜ ਕੀਤਾ। ਡਾਕਟਰ ਸਾਹਿਬ ਵੀ ਬੜੇ ਵਧੀਆ। ਅੱਜ ਐਤਵਾਰ ਆਏ ਸੀ ਅਸੀਂ, ਅੱਜ ਚੱਲੇ ਹਾਂ। ਉਸ ਤੋਂ ਬਾਅਦ ਵੀਰਵਾਰ ਨੂੰ 4 ਦਿਨਾਂ ਬਾਅਦ ਛੁੱਟੀ ਮਿਲ ਰਹੀ ਹੈ। ਅਗਰ ਜੇ ਕਿਸੇ ਨੂੰ ਹਾਰਟ ਦੀ ਸਾਹ ਦੀ ਨੁਕਸ ਪੈਂਦਾ ਤੇ ਉਹ ਗਲੋਬਲ ਹਾਰਟ ਆ ਕੇ ਆਪਦਾ ਇਲਾਜ ਕਰਾ ਸਕਦੇ।